हाँ जी भाई अपना दूवा किधर गया। वाहेगुरु जी का खालसा वाहेगुरु जी की फतेह। जीरे मोर्चे ते बैठे हैं, तुहानू सारयां नू पता के पिछले कई महीनों तो लोग जहरीले हो रहे पानी नू जो शराब का कारखाना है उहदे लई लोग डटे हुए ने, क्योंकि इत्थे बड़ियां मौतां पशुआं दीआं इंसानां दीआं होईआं ने इस जहरीले पानी दे करके। ते ओनू सरकार चुकाउण लई पब्बां भार है, सरकार पिठ ते खड़ी है, दीप मल्होत्रे वर्गियां दे सरकार पिठ ते खड़ी है, उन्हां पूंजीपतियां दे उन्हां कारखाने वालां दे जिहड़ियां सरकारां कदे कहिंदियां सी, जिहड़े बणन तों पहलां कहिंदे हुंदे सी इह लोक कि दूजियां सरकारां करपटां नाल खड़ गईआं, पूंजीपतियां नाल खड़ गईआं, सनअतकारां नाल खड़ गईआं, वड्डे घराणां नाल खड़ गईआं, ते इहनां ने लोकां दा पीण वाला पाणी बर्बाद करता, दरियावां दा धरती हेठला। अज उही लोग ने जिहड़े उन्हां दी पिठ ते खड़ गए। सो बई जीरे बैठे हैं, चार छपेरों घेरा पिया होया, चार छपेरे पुलिस पब्बां भार है, कदों भी फड़ सकदे आ, कदों भी कुछ भी हो सकता। सो मैं अपील ये करदा खास करके नेड़े नेड़े पिंडां दे लोकां नूं कि तुहाडा फर्ज बणदा बई असीं एड्डी दूरों इत्थे आ के तुहाडे लई नहीं यार, मैं कहिंदा असीं अपने लई आए हां, साडा फर्ज बणदा, असीं पंजाब लई लड़ रहे हां। ये मसला कल्ले जीरे का नहीं, पूरे पंजाब का, क्योंकि पूरा पंजाब का पानी ही जहरीला हो चुका है। इन्हां सीधा पा रहा पानी जिहड़ा पिछले 30-35 साल तो फैक्ट्रियां वाले जहर घोल रहे ने दरियावां दे पानियां धरती हेठां, ये अज दा नहीं 30-35 साल का हो रहा, जिहदे करके साढ़े एक एक साल के जवाकों को कैंसर हो गया यार। हुण जे असीं अपना पानी भी नहीं बचा सकते, जिन्हां नूं साढ़े गुरु साहिबान ने प्यो का दर्जा दिता, पवन गुरु पानी पिता, जे प्यो नहीं बचा सकते तो फिर आने वाली नस्लां भुल जाओ, इत्थे जाउणियां रहणियां, उहदे लई खड़े हां बई, आ खड़े हां। कोई गल नहीं, बथेरा इत्थे जोर लाया सरकारां ने, पहलां भी जोर लाया, हुण भी बथेरा ला रहे जोर तोर, पर हिक डाह के खड़े हां, अखीरले दम तक खड़ांगे ते लड़ांगे। इन्ना सौखा नहीं भी इह साडी हिक ते आ के ऐ बैठणगे ते धक्के नाल फैक्ट्रियां चला के साडे इह पाणी सानूं जहरां देणगे। मरे तां इह पई आ, पहले पल्ले की आ, पहले लोग मर रहे आ पाणी पाणी पी पी तां। पर हुण मैं अखीर नेड़ले पिंडां नूं अपील करदा बई, इन्हां ने चार छपेरे जिहड़ियां सड़कां नूं घेरियां होईआं ने, छोटे मोटे राह भी घेरे होए ने, बाणा बीदी आओ, जिधर दी मर्जी आओ, वध तों वध संगत इस मोर्चे च पहुँचनी चाहीदी है। ते नहीं फिर गल याद रखियो, अज जे असीं ना पहुँचे घरां च बैठे रहे तां फिर घरां च बैठे ही मर जाओगे, मर ही रहे हां। लड़ पोंगे, संघर्ष कर लोंगे, मैदान च उतरे आओगे तां आउण वाले जवाक, आउण वालियां नस्लां जिउंदियां रह जाणगियां, उन्हां लई वधिया पाणी, वधिया धरती, वधिया हवावां इत्थे जिउंदियां रह जाणगियां, रोटी खांदे रह जाणगे। ते नहीं फिर उन्हां दा हालात तुहानूं पता भी इन्ने बदतर होणे आपां सोच नहीं सकदे। सो आओ वड्डी गिणती दे विच इत्थे पहुंचो, जिथों कदों भी तुहानूं लगदा राह दा चार छपेरे घिरे होए ने, पर जिथों भी तुसीं लंघ सकदे हो आ सकदे हो, आओ असीं तुहाडे नाल खड़े हां। पहले दिन ही वादा करके गए, जिहदे बोल के गए सी कि जदों कोई विपता आऊगी, आफत आऊगी, इह नहीं वी लोकां नूं फसा के उत्थे किसे पासे टिप जाणगे, अगे होके खड़ांगे बई, ते खड़े हैं, दिन रात का मोर्चा चल रहा, तड़के तो आए हुए हैं, तड़के का माहौल तनावपूर्ण है, बथेरा तड़के इन्होंने बीबिया कुटिया मारिया, घड़ीसया गया, जेलां सिटिया गया, लिजा के इतों फड़ फड़ बंदियां नूं लै के जेलां सिटता, लिजा के बहुत कुछ कर रही है तड़के की सरकार। कल इन्हां दा मंत्री इत्थे बड़े बड़े दावे करदा सी, भगवंत मान ने खुद कहा मिलणगे जिहड़ी टीम नूं कि कोई धक्काशाही नहीं करांगे, ते इह की हो रहा, सवेरे बीबिया ने गुत्तां पट्टियां गईआं, घड़ीसया गया सड़कां ते फड़ फड़ के, जेलां सिट के परचे देते उन्हां ते, क्यों क्यों बई की कर रहे हो, की गुनाह कर रहे हैं लोग, लोग अपने हक मंग रहे, लोग सिर्फ अपने पानी नूं बचाउण दी गल कर रहे हैं। इहनां कोल इक्को ही ड्रामा, इक्को ही बहाना, इह जी एन जी टी ने सानूं हरी झंडी देती जी, सानूं हाई कोर्ट का हुक्म है जी, हाई कोर्टां किहदे लई आ, लोगों लई आ, इंसाफ देण लई आ, ना कि लोगों नूं मारने गला कुट्टण लई, लोगों नूं जहर देण लई आ हाई कोर्टां। क्यों नहीं सरकार ने अपना पक्ष रखा हाई कोर्ट च कि हाई कोर्ट की एक टीम बने, जजां की एक टीम बने, पैनल बने जिहड़ा उत्थे जाके जांच पड़ताल करे कि की इह पानी पीण योग हैगा, ਪੰਜਾਬ ਦਾ ਮੁੱਖ ਮੰਤਰੀ ਇਹ ਪਾਣੀ ਪੀ ਕੇ ਦੇਖੇ, ਜਿਹੜਾ ਅਧਿਕਾਰੀ ਇੱਥੇ ਆ ਕੇ ਕਹਿੰਦਾ ਕਿ ਤੁਸੀਂ ਉੱਡ ਜਾਓ, ਛੱਡ ਦਿਓ ਮੋਰਚਾ, ਫੈਕਟਰੀ ਚੱਲਣ ਦਿਓ, ਉਹ ਇਹ ਪਾਣੀ ਪੀ ਕੇ ਦੇਖਣ, ਅਸੀਂ ਉਹਦੀ ਉੱਠ ਜਾਵਾਂਗੇ। ਸ਼ੌਂਕ ਆ ਕਿਸੇ ਨੂੰ? 5 ਮਹੀਨੇ ਦਾ ਲੋਕਾਂ ਨੇ ਗਰਮੀ ਉੱਤੋਂ ਲੰਘਾਈ, ਠੰਡ ਆ ਗਈ, ਘਰ ਛੱਡੀ ਬੈਠਾ, ਸਰਕਾਰ ਨਾਲ ਮੱਥਾ ਲਾਈ ਬੈਠਿਆ, ਪਰਚੇ ਪਾ ਕੇ ਜਿਹਨਾਂ 'ਚ ਵੀ ਜਾ ਚੁੱਕਿਆ, ਜਾਣ ਨੂੰ ਤਿਆਰ ਆ, ਆਹ ਮੇਰੇ ਨਾਲ ਬੈਠੇ ਨੇ ਸਰਪੰਚ ਸਾਹਿਬ, ਬੈਠੇ ਪਿੰਡ ਮਸੂਰ ਵਾਲ ਤੋਂ, ਆ ਬਾਈ ਜੀ ਬੈਠੇ ਨੇ, ਆਹ ਸਾਰੇ ਉਹ ਲੋਕ ਬੈਠੇ ਨੇ ਜਿਹਨਾਂ ਦੇ ਪਰਚੇ ਦਰਜ ਹੋਏ ਨੇ, ਰੋਬਨ ਬੈਠਾ, ਜਿੰਨੇ ਨੌਜਵਾਨ ਬੈਠਾ, ਸੋਨਾ ਬੈਠਾ, ਸਾਰੇ ਬੰਦਿਆਂ ਦੇ ਪਰਚੇ ਦਰਜ ਨੇ, ਪਰ ਫਿਰ ਵੀ ਮੋਰਚੇ ਡਟੇ ਹੋਏ ਆ। ਤੇ ਜਿਹੜੇ ਹੁਣ ਵੀ ਜੁਬੜਾਂ 'ਚ ਪਏ ਆ ਵੀ ਸਾਡੇ ਉੱਥੇ ਹੀ ਕਰਾਂਗੇ,
ਇਹ ਉਹਨਾਂ ਦੀ ਵੀ ਲੜਾਈ ਹੈ, ਇਹ ਪਾਣੀ ਉਹਨਾਂ ਨੇ ਵੀ ਪੀਣਾ, ਇਹ ਪਾਣੀ ਨਾ ਇੱਥੇ ਅਮੀਰ ਗਰੀਬੀ ਦੀ ਮਸਲਾ ਕੋਈ, ਨਾ ਇੱਥੇ ਜਾਤ ਪਾਤ ਦਾ ਮਸਲਾ, ਨਾ ਇੱਥੇ ਧਰਮ ਮਜ਼ਹਬ ਦਾ ਮਸਲਾ, ਪਾਣੀ ਹੈ, ਪਾਣੀ ਹਰ ਇੱਕ ਨੂੰ ਲੋੜੀਦਾ, ਪਾਣੀ ਪਸ਼ੂ ਪੰਛੀ ਨੂੰ ਵੀ ਲੋੜੀਦਾ, ਜਾਨਵਰਾਂ ਨੂੰ ਵੀ ਲੋੜੀਦਾ, ਪਾਣੀ ਕੁੱਲ ਬਨਸਪਤੀ ਨੂੰ ਲੋੜੀਦਾ, ਪਾਣੀ ਇਨਸਾਨਾਂ ਨੂੰ ਵੀ ਲੋੜੀਦਾ ਯਾਰ, ਉਹਨਾਂ ਸਾਰਿਆਂ ਲਈ ਇਹ ਰੌਲਾ, ਕਿਸੇ ਇਕੱਲੇ ਦਾ ਨਹੀਂ। ਠੀਕ ਆ, ਮੰਨ ਲਿਆ ਤੁਸੀਂ ਕਹਿਤਾ ਵੀ ਉਹਦੇ ਬੜਾ ਵਿਵਾਦ ਉੱਥੇ ਕਿਸਾਨੀ ਅੰਦੋਲਨ ਚੱਲਿਆ, ਦੇਖੋ ਜੀ ਉਹ ਤਾਂ ਜ਼ਮੀਨਾਂ ਜਾ ਰਹੀਆਂ ਕਿਸਾਨਾਂ ਦੀਆਂ, ਸਾਨੂੰ ਕੀ ਹੈ, ਇਹ ਤਾਂ ਪਾਣੀ ਹੈ ਯਾਰ, ਇਹ ਤਾਂ ਤੁਸੀਂ ਵੀ ਪੀਣਾ ਯਾਰ, ਇਹ ਤੁਹਾਡਾ ਹੀ ਮਸਲਾ ਹੈਗਾ, ਇਹ ਤਾਂ ਹਰ ਗਰੀਬ ਨੇ ਵੀ ਪੀਣਾ, ਅਮੀਰ ਤਾਂ ਸਕਾਂ ਦੀ ਕੋਈ ਫਿਲਟਰ ਫੁਲਟਰ ਲਵਾ ਲੂਗਾ, ਕੋਈ ਮੁੱਲ ਦਾ ਲਿਆ ਕੇ ਪੀਰੂਗਾ, ਗਰੀਬ ਕਿੱਥੋਂ ਪੀਊਗਾ, ਗਰੀਬ ਨੇ ਉਹੀ ਧਰਤੀ ਹੇਠੋਂ ਨਿਕਲਿਆ ਪੀਣਾ, ਅਤੇ ਜਾਂ ਜਿਹੜਾ ਜ਼ਹਿਰ ਪਾਤੀ ਇਹਨਾਂ ਨੇ ਸਤਲੁਜ ਦੇ ਵਿੱਚ, ਉਹ ਨਹਿਰਾਂ ਰਾਹੀਂ ਵਾਟਰ ਬਾਕਸਾਂ ਰਾਹੀਂ ਸਾਡੇ ਘਰੇ ਆਉਂਦਾ, ਟੂਟੀਆਂ ਰਾਹੀਂ, ਉਹ ਪੀਣਾ, ਗਰੀਬ ਨੇ ਤਾਂ ਉਹੀ ਪੀਣਾ, ਅਤੇ ਗਰੀਬ ਤੋਂ ਕੋਈ ਬਿਮਾਰ ਹੋ ਜਾਂਦਾ ਕੈਂਸਰ ਦਾ, ਫਿਰ ਇਲਾਜ ਨੂੰ ਪੈਸਾ ਵੀ ਨਹੀਂ ਹੁੰਦਾ, ਅਤੇ ਇੰਨੇ ਮਹਿੰਗੇ ਇਲਾਜ ਹੈ, ਅਤੇ ਫਿਰ ਸਿਸਕ ਸਿਸਕ ਕੇ ਮਰਨ ਨਾਲੋਂ ਯਾਰ ਸਿੰਘਰਸ਼ਾਂ ਦੇ ਰਾਹ ਪੈ ਕੇ ਮਰਨਾ ਚੰਗਾ, ਜੇਲ੍ਹਾਂ ਜਾਣਾ ਚੰਗਾ, ਪਰਚੇ ਪਵਾਉਣੇ ਚੰਗੇ ਆ, ਮੈਂ ਤੁਹਾਨੂੰ ਇਹ ਕਹੂੰਗਾ। ਆਓ ਬਾਈ ਅਸੀਂ ਡਟੇ ਹਾਂ, ਪ੍ਰਸ਼ਾਸਨ ਨੂੰ ਵੀ ਸ਼ਰੇਆਮ ਅਤੇ ਸਰਕਾਰ ਨੂੰ ਵੀ, ਕੋਈ ਗੱਲ ਨਹੀਂ, ਡਾਂਗਾ ਮਾਰ ਕੇ ਸਿਰ ਪਾੜ ਕੇ ਜਦੋਂ ਮਰਜ਼ੀ ਐਂ ਚੱਕ ਕੇ ਲੈ ਜਾਓ, ਪਰ ਇਹ ਸੌਖਾ ਨਹੀਂ ਵੀ ਐਂ ਸਾਨੂੰ ਤੁਸੀਂ ਟੁੱਕਦੇ ਡੇਲਾ ਸਮਝਦੇ ਵੀ ਜਦੋਂ ਮਰਜ਼ੀ ਰੋੜ ਕੇ ਲੈ ਜਾਂਗੇ, ਇਹ ਭੁਲੇਖਾ ਕੱਢ ਦਿਓ, ਨਾ ਡਰੇ ਹਾਂ ਨਾ ਡਰਨਾ, ਨਾ ਪਰਵਾਹ ਹੈਗੀ ਆ, ਕਿਉਂਕਿ ਪਹਿਲੇ ਦਿਨੋਂ ਹੀ ਸਿਰ 'ਤੇ ਕੱਫਣ ਬੰਨ੍ਹ ਕੇ ਤੁਰੇ ਹਾਂ ਜਦੋਂ ਦੇ ਤੁਰੇ ਹਾਂ ਪੰਜਾਬ ਲਈ, ਕਿ ਕੋਈ ਚੱਕਰ ਨਹੀਂ ਯਾਰ, ਇੱਕ ਦਿਨ ਤਾਂ ਇਹ ਦੇਖਣੇ ਪੈਣੇ ਆ, ਜੇਲ੍ਹਾਂ ਵੀ ਦੇਖਣੀਆਂ ਪੈਣੇ, ਪਰਚੇ ਵੀ, ਅਤੇ ਹੋ ਸਕਦਾ ਕਿਤੇ ਜ਼ਿੰਦਗੀ ਵੀ ਲਾਉਣੀ ਪਵੇ, ਇਹ ਤਾਂ ਚੱਲਣਾ ਹੀ ਹੈ, ਸੰਘਰਸ਼ਾਂ 'ਚ ਇਹੋ ਜਿਹਾ ਕੋਈ ਨਿਕਲਦਾ ਹੁੰਦਾ, ਹੋਰ ਇੱਥੇ ਕਿਸੇ ਨੇ ਤਾਜ ਤਾਂ ਬਖਸ਼ਣੇ ਨਹੀਂ, ਅਤੇ ਮਾਨ ਸਨਮਾਨ ਤਾਂ ਹੋਣੇ ਨਹੀਂ ਇੱਥੇ, ਕਿਸੇ ਨੇ ਕੁਰਸੀਆਂ ਤਾਂ ਦੇਣੀਆਂ ਨਹੀਂ ਇੱਥੇ। ਸੋ ਆਓ ਤੁਹਾਨੂੰ ਮੈਂ ਬੰਗਾਰ ਪਾਉਣਾ ਆਲੇ ਦੁਆਲੇ ਦੇ ਲੋਕਾਂ ਨੂੰ, ਵੀ ਸਾਨੂੰ ਚਾਰ ਚੁਫੇਰੋਂ ਘੇਰਿਆ ਹੋਇਆ, ਉਹ ਸਾਰਾ ਕਦੋਂ ਵੀ ਇਹ ਚੁੱਪ ਇੱਥੋਂ ਬੰਦਿਆਂ ਨੂੰ ਆਗੂਆਂ ਨੂੰ ਜਿਨ੍ਹਾਂ ਦੇ ਪਰਚੇ ਹੈ ਚੱਕ ਕੇ ਲਿਜਾ ਸਕਦੇ ਆ, ਤੁਸੀਂ ਹੁਣ ਵੀ ਜੇ ਘਰਾਂ 'ਚ ਬੈਠੇ ਰਹੇ, ਮੈਂ ਫਿਰ ਕਹਿਣਾ ਕੱਲ੍ਹ ਨੂੰ ਤੁਹਾਡੇ ਲਈ ਖੜ੍ਹਨ ਵਾਲਾ ਕੋਈ ਨਹੀਂ, ਹੁਣੇ ਗੱਲ ਯਾਦ ਰੱਖੋ। ਉਹ ਮੈਂ ਤੁਹਾਨੂੰ ਇੱਕ ਕਹਾਵਤ ਸੁਣਾਉਣਾ ਹੈ, ਹਿਟਲਰ ਦੇ ਜ਼ਮਾਨੇ ਦੀ ਹੈ, ਉਹ ਕਹਿੰਦਾ ਕਿਸੇ ਨੇ ਕਿਵਤਾ ਲਿਖੀ ਸੀ ਉਸ ਸਮੇਂ ਕਿਸੇ ਕਵੀ ਨੇ, ਕਹਿੰਦਾ ਪਹਿਲਾਂ ਉਹ ਮੇਰੇ ਦੇਸ਼ ਲਈ ਆਏ ਮੈਂ ਚੁੱਪ ਰਿਹਾ, ਫਿਰ ਉਹ ਮੇਰੇ ਜ਼ਿਲ੍ਹੇ ਲਈ ਆਏ ਮੈਂ ਚੁੱਪ ਰਿਹਾ, ਫਿਰ ਮੇਰੇ ਸ਼ਹਿਰ ਲਈ ਆਏ ਮੈਂ ਚੁੱਪ ਰਿਹਾ, ਮੈਂ ਸੋਚਦਾ ਰਿਹਾ ਆਪਾਂ ਕੀ ਲੈਣਾ, ਫਿਰ ਇੱਕ ਦਿਨ ਮੇਰੇ ਪਿੰਡ ਨੂੰ ਮਾਰਨ ਆ ਗਏ, ਮੈਂ ਉਦੋਂ ਵੀ ਚੁੱਪ ਰਿਹਾ ਵੀ ਆ ਛੱਡ ਪਰੇ ਆਪਾਂ ਕੀ ਲੈਣਾ, ਘਰੇ ਵੜ ਕੇ ਵੱਜ ਜਾਂਗੇ, ਕਹਿੰਦਾ ਅਖੀਰ ਇੱਕ ਦਿਨ ਮੇਰੇ ਗੁਆਂਢੀ ਨੂੰ ਚੱਕ ਕੇ ਲੈ ਗਏ, ਕਹਿੰਦਾ ਮੈਂ ਉਦੇ ਵੀ ਗੁਆਂਢੀ ਦੇ ਨਾਲ ਨਾ ਖੜਿਆ, ਕਹਿੰਦਾ ਇੱਕ ਦਿਨ ਫਿਰ ਉਹ ਮੈਨੂੰ ਵੀ ਆ ਕੇ ਲੈ ਗਏ, ਕਹਿੰਦਾ ਅਫਸੋਸ ਕਿ ਉਦੇ ਮੇਰੇ ਲਈ ਖੜ੍ਹਨ ਵਾਲਾ ਬੋਲਣ ਵਾਲਾ ਲੜਨ ਵਾਲਾ ਕੋਈ ਵੀ ਨਹੀਂ ਸੀ, ਕਿਉਂਕਿ ਸਾਰੀ ਉਦੋਂ ਪਹਿਲਾਂ ਇਕੱਲੇ ਇਕੱਲੇ ਕਰਕੇ ਖਤਮ ਕਰ ਦਿੱਤੇ ਗਏ ਸੀ। ਇਹ ਹੁੰਦਾ ਲੜਾਈ, ਖੜਨਾ ਪੈਂਦਾ ਹੁੰਦਾ ਆਪਦੇ ਲੋਕਾਂ ਨਾਲ, ਜਿਹੜਾ ਬੰਦਾ ਯਾਰ ਅਗਵਾਈ ਕਰ ਰਿਹਾ ਮਗਰੋਂ ਫਿਰ ਭੋਗਾਂ ਦੇ ਜਾਣ ਦਾ ਕੀ ਫਾਇਦਾ, ਸ਼ਰਧਾਂਜਲੀਆਂ ਦੇਣ ਦਾ ਕੀ ਫਾਇਦਾ, ਜੇਲ੍ਹ 'ਚ ਬੈਠੇ ਨੂੰ ਮਗਰੋਂ ਬਾਈ ਬਹੁਤ ਚੰਗਾ ਸੀ ਉਹਨਾਂ ਗੱਲਾਂ ਕਹਿਣ ਦਾ ਕੀ ਫਾਇਦਾ, ਜੇ ਤੁਸੀਂ ਲੜਦੇ ਬੰਦੇ ਨਾਲ ਨਹੀਂ ਖੜ ਸਕਦੇ, ਜਿਹੜਾ ਹੱਕਾਂ ਨਹੀਂ ਲੜ ਰਿਹਾ, ਮੌਕੇ 'ਤੇ ਅਸੀਂ ਖੜਨਾ ਨਹੀਂ ਮਗਰੋਂ ਫਿਰ ਅਸੀਂ ਸਾਰਾ ਕੁਛ ਕਰਦੇ ਹੁੰਦੇ, ਕੋਈ ਫਾਇਦਾ ਨਹੀਂ ਬਾਈ। ਅੱਜ ਇਹ ਮੌਕਾ ਹਾਲਾਤ ਹੈ, ਇਕੱਲਾ ਇੱਥੇ ਨਹੀਂ, ਜੇ ਇਹ ਧਰਨਾ ਚੱਕਿਆ ਗਿਆ, ਇਹ ਫੈਕਟਰੀ ਚਾਲੂ ਹੋ ਗਈ, ਤਾਂ ਯਾਦ ਰੱਖਿਓ ਕੋਈ ਫੈਕਟਰੀ ਜਿੰਨਾ ਮਰਜ਼ੀ ਜ਼ਹਿਰ ਪਾਈ ਜਾਵੇ ਸ਼ਰੇਆਮ ਪਾਉਣਗੇ, ਤੁਸੀਂ ਬੋਲ ਨਹੀਂ ਸਕਣਾ, ਸਰਕਾਰਾਂ ਨੂੰ ਮੂੰਹ ਪੈਣਾ, ਅਤੇ ਤੁਹਾਡਾ ਹੌਸਲਾ ਟੁੱਟ ਜਾਣਾ, ਅਤੇ ਤੁਸੀਂ ਕਿਸੇ ਮੋਰਚੇ 'ਚ ਕਾਮਯਾਬ ਨਹੀਂ ਹੋ ਸਕੋਗੇ, ਇਹ ਗੱਲ ਯਾਦ ਰੱਖਿਓ। ਸੋ ਆ ਜਾਓ ਬਾਈ, ਇਹੀ ਬੰਗਾਰ ਹੈ, ਅਸੀਂ ਖੜ੍ਹੇ ਹਾਂ, ਹਿਕਡਾਏ ਖੜਾਂਗੇ, ਅਖੀਰਲੇ ਦਮ ਤੱਕ ਖੜਾਂਗੇ, ਆ ਜਾਓ ਵੱਧ ਤੋਂ ਵੱਧ ਜਿੰਨੇ ਪਹੁੰਚ ਸਕਦੇ ਹਾਂ, ਖੇਤਾਂ ਰਾਹੀਂ ਵੱਟਾਂ ਰਾਹੀਂ ਜਿੱਥੋਂ ਵੀ ਪਹੁੰਚ ਸਕਦੇ ਹਾਂ, ਵੱਧ ਤੋਂ ਵੱਧ ਗਿਣਤੀ ਪਹੁੰਚੋ। ਧੰਨਵਾਦ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ। ਇਹਨਾਂ ਲੋਕਾਂ ਨੂੰ ਤਾਂ ਬਾਈ ਲੱਖੇ ਪਹੁੰਚਣਾ ਸੌਖਾ ਨੇ।